शहर से होया सी? मेरा बचपन एक पिंड विच होया सी जिंदा नाम फरीदाबाद से। वो दरिया रावी के किनारे से, तो शेख फरीद जी के नाम से वो पिंड से फरीदाबाद, छोटा जा पिंड से। 1926 विच मतलब 87 साल हुए मेरा जन्म उत्थे होया थी। अच्छा, ते उत्थे किस तरह का माहौल सीगा उत्थे? उत्थे बहुत वधिया माहौल से, हिंदू सिखा मुसलमाना का बड़ा मेल जोल से। इस तरह के पिंड डिवीजन हुई हुई सी कि अद्धा पासा एक पासा विच हिंदू सिख रहिंदे सी, ते दूजे अद्धे हिस्से विच मुसलमान रहिंदे सी। विचकार एक बाजार हुंदा सी, वड्डा लंबा बाजार जिन्हें पूरा डिवाइड किया होया सी आलमोस्ट सारे पिंड नूं। ते हिंदू वखरे रहिंदे सी, सिख हिंदू वखरे ते सिख उहनां दे नाल, ते मुसलमान वखरे रहिंदे सन। पर प्यार मुहब्बत आपस च मेल जोल बड़ा समृद्ध गुल्ले सारे ते सब रहिंदे सन। पर जदों जदों रहन दा तलक सी ते ओह इंज नहीं सी रहिंदे वी एक नाल दा मुसलमान दा घर ते एक हिंदू दा घर। ते यानी हिंदुआं दा घर वखरे ते सिखां दे वखरे ते मुसलमानां दे वखरे। पर मसीतां, तीन मसीतां सन, तीन गुरुद्वारे सी, तीन चार मंदिर सन, सब खुशी खुशी अपने प्यार मुहब्बत नाल रहिंदे सन। ते किन्नी कु पापुलेशन सी? कितने को पापुलेशन? पापुलेशन सी कोई 3-4 हज़ार होएगी। अच्छा, रला के। ते तुहाडी मुढ़ली विद्या जिहड़ी सी, जिहड़ी एजुकेशन? मुढ़ली विद्या मेरी उत्थे ही हुई, पिंड विच 6 जमातां दा स्कूल सी, ओह सब दा सांझा सी। उत्थे हिंदू भी पढ़दे सी, सिख भी, मुसलमान भी, ते गौरमेंट दा स्कूल सी 6 जमातां दा, पहली तों लै के 6वीं तक। ते ओह एक पासे जिहा इस तरह हुंदा हुंदा सी कि ना ओह हिंदुआं वाले पासे सी ते ना ओह मुसलमान वाले पासे सी। एक कारनर ते एक जिथे एक खत्म हुंदा सी बाजार, उहदे नाल ओह सी स्कूल। अच्छा, ते उत्थे की सब्जेक्ट पढ़ाए जांदे सी? पढ़ाए जांदे सी उदों अंग्रेजी ते उत्थे हुंदी नहीं सी, ते ना ही उत्थे पंजाबी पढ़ाई जांदी सी, सिर्फ उर्दू पढ़ाया जांदा सी ते पर्शियन। अच्छा, उर्दू पहली तों लै के असीं जिहड़ी पढ़ाई शुरू कीती उर्दू दी, ते पहली विच उर्दू पढ़ाया गया, ते पंजवीं विच पर्शियन, पंजवीं ते छेवीं, ते बाकी हिसाब, जोग्राफिया, हिस्ट्री, ते ये सारे सब्जेक्ट पढ़ाए जांदे सी। अच्छा, ते तुसी फिर उत्थों कित्थे मूव होए? उत्थों फिर साढ़े नेड़े 2 मील दा एक डिपेंड सी जिंदा नाम सी सैयद वाला, ओह भी एक किस्म दा मुसलमाने दे नाम दे सी सैयद वाला। ते फरीदाबाद भी सी, ते ओह चाहे फरीदाबाद कहिंदे सी पर ओह शेख फरीद जिहड़े बहुत सूफी सी उहनां दे नाम ते सी। ਅਤੇ ਉਹ ਉੱਥੇ 6 ਜਮਾਤ ਉੱਥੇ 8 ਜਮਾਤਾਂ ਦਾ ਸੀ, 6 ਜਮਾਤਾਂ ਪਿੰਡ ਪੜ੍ਹੇ। ਅਤੇ ਫਿਰ 2 ਸਾਲ ਅਸੀਂ 7ਵੀਂ ਅਤੇ 8ਵੀਂ ਪੈਦਲ ਜਾਂਦੇ ਸਾਂ ਉੱਥੋਂ, 2 ਮੀਲ ਜਾਣਾ, 2 ਮੀਲ ਆਉਣਾ, ਅਤੇ ਪੈਦਲ ਜਾਣਾ। ਪਰ ਮੈਂ ਫਿਰ ਸਾਲ ਬਾਅਦ 7ਵੀਂ ਪੂਗੇ 'ਚ ਨਾ ਮੈਨੂੰ ਪਿਤਾ ਜੀ ਨੇ ਸਾਈਕਲ ਲੈ ਦਿੱਤਾ ਸੀ, ਫਿਰ ਉਸ ਲਈ ਸਾਈਕਲ 'ਤੇ ਚਲਾ ਜਾਂਦਾ ਸੀ, ਸਾਈਕਲ 'ਤੇ ਆ ਜਾਂਦਾ ਸੀ। ਉਦੋਂ ਵੀ ਫਿਰ 7ਵੀਂ ਅਤੇ 8ਵੀਂ ਵਿੱਚ ਵੀ ਹੋਰ ਹਿਸਟਰੀ ਅਤੇ ਜੋਗ੍ਰਾਫੀਆ ਅਤੇ ਕੁਛ ਹੋਰ ਸਬਜੈਕਟਸ ਵੀ ਸ਼ੁਰੂ ਕੀਤੇ। ਅੱਛਾ, ਅਤੇ ਤੁਹਾਡੇ ਘਰ ਦੇ ਵਿੱਚ ਮਾਹੌਲ ਕਿੱਦਾਂ ਦਾ ਸੀਗਾ, ਤੁਹਾਡੇ ਪਿਤਾ ਜੀ ਅਤੇ ਮਾਤਾ ਜੀ ਦਾ? ਸਾਡੇ ਘਰ ਵਿੱਚ ਬਹੁਤ ਪਤਾ, ਪਿਤਾ ਜੀ ਅਤੇ ਮਾਤਾ ਜੀ ਦਾ ਬਹੁਤ ਵਧੀਆ ਮਾਹੌਲ ਸੀ। ਉਹ ਪਿਤਾ ਅਤੇ ਮਾਤਾ ਜੀ ਬੜਾ ਹੀ ਆਪਸ ਵਿੱਚ ਉਹਨਾਂ ਦਾ ਪਿਆਰ ਹੁੰਦਾ ਸੀ, ਅਤੇ ਸਿੱਖ ਭਾਈਚਾਰਾ ਹੁੰਦਾ ਸੀ, ਅਤੇ ਗੁਰਮਤ ਦਾ ਮਾਹੌਲ ਹੁੰਦਾ ਹੁੰਦਾ ਸੀ। ਅਤੇ ਪਿਤਾ ਜੀ ਮੇਰੇ ਸਾਰੇ ਪਿੰਡ ਵਿੱਚ ਸਭ ਤੋਂ ਜ਼ਿਆਦਾ ਪੜ੍ਹੇ ਹੋਏ ਸਨ ਅਤੇ ਮੈਟ੍ਰਿਕ ਪਾਸ ਸਨ। ਉਹਨਾਂ ਦਿਨਾਂ ਵਿੱਚ ਕੋਈ ਉਸ ਏਰੀਏ ਉੱਥੇ ਤਾਂ ਕੋਈ ਹਾਈ ਸਕੂਲ ਪਾਸ ਨਹੀਂ ਸੀ,
दसवीं पढ़ के कॉलेज पढ़ना चाहते सी पर उन्होंने पिता जी की मतलब मेरे दादा जी की डैथ हो गई तो फिर वो होर पढ़ मैनू अजे तक याद है। हैलो हाँ जी मेरी उम्र हूँ 87 साल है मैं सब कुछ भुलता जाता है कई ना भुलते जाते हैं गल् भुलिया जा बोलना भुलता जाता है पर मैं एक बड़ी हैरानी वाली गल है कि 1944 खालसा हाई स्कूल का हेडमास्टर उत्थे फूला सिंह सी सरदार फूला सिंह। अच्छा मैं हूँ मैं हैरान हाँ मैं कि नहीं याद क्योंकि मैं नवी गल् तो कोई याद नहीं होर तो हो रहा वाइस प्रिंसीपल मैं याद है सरदार बूटा बूटा सिंह उन्होंने नाम हों हालांकि मैं ना वाइस प्रिंसीपल को पढ़िया तो ना बूटा सिंह को पढ़िया सिर्फ ये वे कि जो सवेरे स्कूल लगता से सर का वो सब तो पहलों उ अरदास की जाती सी एक शब्द पढ़ के अरदास की जाती सी तो हर रोज़ अरदास करन तो बाद 5 मिनट सिर्फ प्रिंसिपल जड़े ने वो सिखा एड्रैस करते होंगे सी कुछ मत देंदे होंगे जी सारा कुछ तो वो अजे तक मैं याद है अकाली फूल कहते हैं जिम्मे अकाली फूल सिंह फेमस वो सी। अच्छा ते ओ जदों एड्रेस करदे सी बच्चों नूं ते मुसलमान भी सारे बच्चे उत्थे हुंदे सीगे के कल्ले हाँ बिल्कुल वो भी अच्छा मुसलमान ही होंगे से हिंदू क्योंकि मुसलमान वाले कोई होर है नहीं सी कोई तो गवर्नमेंट का स्कूल हैगा सी ते गवर्नमेंट का स्कूल भी हाई स्कूल नहीं सी हैगा गवर्नमेंट का हाई स्कूल मिडल स्कूल सी कि दूर तो मुसलमान भी आते सी ते हिंदू भी आते सी ते सिख भी ते उस वेले जिहड़ा गुरुद्वारे का प्रबंध सीगा ओ श्रोमणी कमेटी कोल सीगा नहीं शर्मोन भी श्रोमणी कमेटी के अंदर सी पर वो उत्थे एक मैनेजर हुंदा सी मैं हैरान हाँ कि मैनू अज तक मैनेजर का ना याद है सरदार नारायण सिंह और वो MA पास सी वो अपने ना दे नाल नारायण सिंह MA लिख देंदे सी बहुत वधिया पढ़ांदे नहीं सन सानू अरे मैनेजमेंट करने वास्ते मैनेजर सन उसके ते बाकी सारा भी उन्होंने अंडर अरेंजमेंट होता से। अच्छा ते तोड़े उथे जड़ी स्पोर्ट्स दे विच भी भाग लैंदे सी तुसीं स्पोर्ट्स विच बढ़िया टीम बहुत बढ़िया होंगे सन मैनू घट इंटरस्ट सी पर मैं भी खेलता होंदा सी फुटबॉल तो बहुत चंगी नहीं चंगा नहीं सी खेलता होंदा क्योंकि मैं पढ़ाई में ज़्यादा शौक सी पर मैं पिता जी बहुत जोर देने होंगे सी कि तू पढ़ना जरूर है तो जो सा स्पोर्ट्स मास्टर से उन्होंने जो उ आए तो उन्होंने कह गया भी मुंडे को पढ़ाना जरूरी क्योंकि इन्हें इन्हें पढ़ते रहना पढ़ना कुछ तो बड़े बड़े हर रोज़ शाम को स्कूल की बहुत बड़िया बड़िया ग्राउंडा से हाकी तो फुटबॉल ज़्यादा होंगे सी जो अजक ने बैडमिंटन तो होर कुछ उन्होंने सानू तो कुछ पता नहीं ना कभी असं ना सुने दो ही होंगे सन सिर्फ फुटबॉल तो हाकी तो उन्होंने दिनों जो गुरपुरब हों कि कट हों ननकाणा गुरपुरब जो हों तो उदो लखा लोग आते स्कूल साढ़े छुट्टिया हो जाए एक हफ्ता अच्छा तो साड़िया सब वॉलंटियर दर सेवा सेवा लग जा करनिया तो इन्ने लोग आते सन जद सन गड्डिया तो आ रहे हैं कोई बसा तो आ रहे हैं कोई पैदल उस वक्त उस एरिए सब तो व्डा क्योंकि गुरु ननकाणा साहब तो गुरु नानक देव जी का जन्मदिन से जन्म से तो उस तो व्डा गुरपुरब कोई कोई नहीं सी हुंदा ते हुंदा सी स्कूल बहुत और इतना है कि मेरे ख्याल से साढ़े कई ड्यूटियां बच्चों दियाँ लगदे होंगे सर जोड़े रखन दियाँ जोड़े उत्थे लखां आंदे सन लखां जोड़े जोड़े विच रखन एक होर हुंदा सी खास जिते साड़ी ड्यूटी लगते हुए से भी जेडे भुल जाते सन लोग आए हुए अपने गुम हो जाते सन वो गुमशुदा उत्थे आ जाते सन तो फिर असं उन्होंने पुछ के उदा नाम पुछ के सारा कुछ मदद करते सन तो कोई ऐसा नहीं होया जो गुमशुदा नहीं सी मिलता बहुत वधिया अरेंज किस किस्म का प्रोग्राम हुंदा सीगा प्रोग्राम की हुंदा सी किस किस्म दा प्रोग्राम तो यह सी कि अमृत वेले अमृत ननकाणा साहब उत्थे कि रह रास ना आसा दे वार दा कीर्तन हुंदा सी
ਮੈਨੂੰ ਯਾਦ ਹੈ ਕਿ ਮੈਨੂੰ ਆਸਾ ਦੇ ਵਾਰ 'ਤੇ ਸਵੇਰੇ ਸਵੇਰੇ ਜਾਣ ਦਾ ਇੰਨਾ ਸ਼ੌਕ ਹੁੰਦਾ ਸੀ ਕਿ ਮੈਂ ਸਵੇਰੇ ਤੜਕੇ 5-4 ਵਜੇ ਚਲਾ ਜਾਂਦਾ ਸੀ ਉਹ ਸੁਣਨ। ਫਿਰ ਜਦੋਂ ਜਦੋਂ ਆਸਾ ਦੇ ਵਾਰ ਹੋ ਗਈ ਖਤਮ ਅਤੇ ਫਿਰ ਦੀਵਾਨ ਹੁੰਦੇ ਸਨ, ਹੋਰ ਜਲੂਸ ਹੋਰ ਸ਼ਬਦ ਹੁੰਦੇ ਸਨ ਅਤੇ ਲੈਕਚਰ ਹੁੰਦੇ ਸਨ। ਕੀਰਤਨ ਤੋਂ ਬਾਅਦ ਕਥਾ ਹੁੰਦੀ ਸੀ, ਕਥਾ ਤੋਂ ਬਾਅਦ ਫਿਰ ਲੈਕਚਰ ਹੁੰਦੇ ਸੀ, ਲੈਕਚਰ ਤੋਂ ਬਾਅਦ ਫਿਰ ਹੋਰ ਕੋਈ ਲੈਕਚਰ ਸ਼ੁਰੂ ਹੋ ਜਾਂਦਾ ਸੀ, ਫਿਰ ਕੀਰਤਨ, ਫਿਰ ਹੋਰ ਕੀਰਤਨ ਸ਼ੁਰੂ ਹੁੰਦੇ ਸੀ। ਮਤਲਬ ਸਾਰਾ ਦਿਨ ਕਦੀ ਕੀਰਤਨ ਜਾਂ ਤੋਂ ਕਦੀ ਬੰਦ ਨਹੀਂ ਹੋਇਆ, ਕੀਰਤਨ ਹੁੰਦਾ ਹੀ ਰਹਿਣਾ ਸਾਰਾ ਦਿਨ। ਜਿੰਨਾ ਦਿਨ ਮਤਲਬ ਉਸ ਟੁਕੜੀ ਮੇਲਾ ਉਹਨੂੰ ਕਹਿੰਦੇ ਹੁੰਦੇ ਸੀ, ਜਿਹੜਾ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਹੈ। ਮੈਨੂੰ ਹੁਣ ਅਜੇ ਤੱਕ ਇਹ ਯਾਦ ਹੈ ਕਿ ਟੁਕੜੀ ਕਹਿੰਦੇ ਸਨ ਕਿ ਟੁਬੜੀ, ਉਦੋਂ ਬਜਾਏ ਇਹ ਕਹਿੰਦੇ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ 'ਤੇ ਅਸੀਂ ਆਇਆ, ਟੁਕੜੀ ਮੇਲਾ ਕਿਹਾ ਜਾਂਦਾ ਸੀ, ਮੇਲਾ ਕਿਸਮ ਦਾ ਮੇਲਾ ਸੀ। ਲੋਕ ਕੀਰਤਨ ਵੀ ਸੁਣਦੇ ਸਨ, ਦੀਵਾਨ ਵੀ ਸੁਣਦੇ ਸਨ, ਖਾਂਦੇ ਪੀਂਦੇ ਵੀ ਸਨ। ਖਾਂਦੇ ਪੀਂਦੇ ਮਤਲਬ ਆਮ ਨਾਰਮਲ ਜਿਹਾ ਖਾਣਾ, ਲੰਗਰ ਵਿੱਚ ਵੀ ਕਹੇ ਜਾਂਦੇ ਸਨ ਅਤੇ ਜਿਹੜੇ ਥਾਂ ਨਹੀਂ ਸੀ ਮਿਲਦੀ ਲੰਗਰ ਵਿੱਚ, ਨਾ ਲੰਗਰ ਵਿੱਚ ਆਪ ਖਾ ਲੈਂਦੇ ਸੀ ਪਹਿਲੇ, ਬਹੁਤ ਸਸਤਾ ਹੁੰਦਾ ਸੀ, ਅਸੀਂ ਆਨੇ 2 ਆਨੇ 'ਚ ਰੋਟੀ ਖਾ ਲੈਂਦੇ ਸਨ। ਅੱਛਾ, ਅਤੇ ਹਾਈ ਸਕੂਲ ਉੱਥੇ ਕਰਨ ਤੋਂ ਬਾਅਦ ਫਿਰ ਤੁਸੀਂ ਕਿੱਥੇ ਗਏ? ਹਾਈ ਸਕੂਲ ਤੋਂ ਬਾਅਦ ਮੈਂ ਹਾਈ ਸਕੂਲ ਮੈਂ ਫਿਰ ਬਾਅਦ ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਚਲੇ ਗਿਆ। ਮੇਰੇ ਪਿਤਾ ਜੀ ਕਹਿੰਦੇ ਸੀ ਕਿ ਵੀ ਮੈਂ ਤੈਨੂੰ ਅੰਮ੍ਰਿਤਸਰ ਪੜ੍ਹਾਉਣਾ ਹੈ, ਕਿਉਂਕਿ ਉਹ ਉਸਦੇ ਉਹਨਾਂ ਦੇ ਖਿਲਾਫ ਸਭ ਤੋਂ ਸਿੱਖ ਕਾਲਜ ਜਿਹੜਾ ਉਹ ਖਾਲਸਾ ਕਾਲਜ ਅੰਮ੍ਰਿਤਸਰ ਹੀ, ਉਹ ਕਹਿੰਦੇ ਸੀ ਵੀ ਮੇਰਾ ਬੇਟਾ ਮੈਂ ਅੰਮ੍ਰਿਤਸਰ ਪੜ੍ਹਾਉਣਾ। ਅਤੇ ਮੈਂ ਅੰਮ੍ਰਿਤਸਰ ਫਿਰ ਚਲਾ ਗਿਆ ਇਕੱਲਾ ਹੀ, ਅਤੇ ਮੈਂ ਉੱਥੇ ਦਾਖਲ ਹੋ ਗਿਆ ਅਤੇ ਬਹੁਤ ਪੜ੍ਹਾਈ ਵਧੀਆ ਕੀਤੀ। ਔਰ ਸਭ ਤੋਂ ਵੱਡੀ ਗੱਲ ਇਹ ਹੋਈ ਹੈ ਕਿ ਸਾਰੀ ਦੁਨੀਆ ਦੇ ਸਿੱਖ ਟਾਪ ਬੰਦੇ ਉੱਥੇ ਪੜ੍ਹਦੇ ਹੁੰਦੇ ਸੀ, ਖਾਲਸਾ ਕਾਲਜ ਅੰਮ੍ਰਿਤਸਰ। ਮੈਂ ਤਾਂ ਸ਼ੁਕਰ ਕਰਨਾ ਵਾਹਿਗੁਰੂ ਦਾ ਵੀ ਮੈਨੂੰ ਕਿਵੇਂ ਮੌਕਾ ਮਿਲ ਗਿਆ ਖਾਲਸਾ ਕਾਲਜ ਅੰਮ੍ਰਿਤਸਰ ਦਾ, ਕਿ ਟਾਪ ਮੋਸਟ ਡਿਵਿਨਿਟੀ ਦੇ ਪ੍ਰੋਫੈਸਰ, ਧਾਰਮਿਕ ਦੇ ਪ੍ਰੋਫੈਸਰ ਅਤੇ ਪ੍ਰਿੰਸੀਪਲ ਜੋਲ ਸਿੰਘ, ਉਹ ਪ੍ਰਿੰਸੀਪਲ ਹੁੰਦੇ ਸੀ, ਉਦੋਂ ਬਹੁਤ ਹੀ ਟਾਪ ਬੰਦੇ ਸਨ। ਫਿਰ ਧਾਰਮਿਕ ਸਾਨੂੰ ਪੜ੍ਹਾਉਂਦੇ ਸੀ, ਡਿਵਿਨਿਟੀ ਧਾਰਮਿਕ ਪੜ੍ਹਾਉਂਦੇ ਹੁੰਦੇ ਸੀ ਪ੍ਰੋਫੈਸਰ ਸਾਹਿਬ ਸਿੰਘ, ਉਦੋਂ ਤਾਂ ਸਿਰਫ ਉਹ BA ਪਾਸ ਸਨ, ਪਰ ਉਸ ਤੋਂ ਬਾਅਦ ਉਹਨਾਂ ਨੇ ਇਸ ਵਕਤ ਦੁਨੀਆ ਦੇ ਸਭ ਤੋਂ ਟਾਪ ਧਾਰਮਿਕ ਟੀਚਰ, ਧਾਰਮਿਕ ਲੈਕਚਰ ਕਰਨ ਵਾਲੇ ਉਹ ਸਨ। ਉਹਨਾਂ ਨੇ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਦਿੱਤੇ ਗ੍ਰਾਮਰ ਲਿਖੀ, ਸਾਰੇ ਗ੍ਰੰਥ ਸਾਹਿਬ ਦੀ ਵਿਆਖਿਆ ਕੀਤੀ, ਸਾਰੇ ਉਸ ਕਿਤਾਬ ਦੀ ਦਰਪਣ, ਉਹਨਾਂ ਦਾ ਨਾਂ ਸੀ ਸ਼ੀਸ਼ਾ, ਮਤਲਬ ਸਾਰੇ ਗੁਰੂ ਗ੍ਰੰਥ ਸਾਹਿਬ ਦਾ ਉਹਨਾਂ ਨੇ ਕੀਤਾ। ਔਰ ਹੈਰਾਨੀ ਵਾਲੀ ਗੱਲ ਇਹ ਕਿ ਇਸ ਵਕਤ 95% ਪ੍ਰਚਾਰਕ ਜਿਹੜੇ ਨੇ ਸਾਰੀ ਦੁਨੀਆ ਦੇ ਮੁਲਕਾਂ ਦੇ, ਉਹ ਜਦੋਂ ਲੈਕਚਰ ਕਰਦੇ ਨੇ ਅਤੇ ਉਹ ਦੱਸਦੇ ਨੇ ਕਿ ਮੈਂ ਉਹ ਲੈਕਚਰ ਸੁਣਾ ਰਿਹਾ, ਉਹ ਕਥਾ ਸੁਣਾ ਰਿਹਾ ਜਿਹੜੀ ਪ੍ਰੋਫੈਸਰ ਸਾਹਿਬ ਸਿੰਘ ਦੀ ਲਿਖੀ ਹੋਈ ਹੈ, ਅਤੇ ਉਹ ਪ੍ਰੋਫੈਸਰ ਸਾਹਿਬ ਸਿੰਘ ਨੇ ਜੋ ਲਿਖੀ ਹੈ ਅੱਜ ਤੱਕ ਕਿਸੇ ਨੇ ਨਹੀਂ ਲਿਖੀ। 95% ਜਿਹੜੇ ਲੈਕਚਰ ਨੇ ਕਥਾਵਾਚਕ, ਉਹ ਪ੍ਰੋਫੈਸਰ ਸਾਹਿਬ ਦੇ ਲਿਖੇ ਹੋਏ ਨੇ। ਔਰ ਹੋਰ ਤਾਂ ਹੋਰ ਰਿਹਾ ਕਿ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਵੀ ਕਿ ਪ੍ਰੋਫੈਸਰ ਸਾਹਿਬ ਸਿੰਘ ਉਹ ਹਿੰਦੂਆਂ ਦੇ ਘਰ ਪੈਦਾ ਹੋਏ, ਉਹ ਕਿਸੇ ਹਿੰਦੂ ਦੇ ਘਰ ਪੰਡਿਤ ਪੈਦਾ ਹੋਏ ਔਰ ਪੜ੍ਹੇ, ਥੋੜ੍ਹੀ ਜਿਹੀ ਜਮਾਤ 'ਚ ਪੜ੍ਹੇ ਔਰ ਸੰਸਕ੍ਰਿਤ ਪੜ੍ਹੇ ਪਹਿਲੋਂ, ਫਿਰ ਪੰਜਾਬੀ ਵੀ ਪੜ੍ਹਦੇ ਰਹੇ, ਪਰ ਉਹਨਾਂ ਨੇ ਫਿਰ ਤਰੱਕੀ ਕਰਕੇ ਹੋਰ BA ਕੀਤੀ, ਫਿਰ MA ਕੀਤੀ ਅਤੇ ਬਹੁਤ ਉਹਨਾਂ ਨੇ ਪੜ੍ਹਾਈ ਕੀਤੀ। ਔਰ ਉਹ ਜੋ ਉਹਨਾਂ ਨੇ ਪੜ੍ਹਾਈ ਹੈ, ਜੋ ਕਿਤਾਬ ਛਾਪੀ ਹੈ, ਉਹ ਦੁਨੀਆਂ ਵਿੱਚ ਕੋਈ ਕਿਤਾਬ ਨਹੀਂ। ਅਤੇ ਤੁਹਾਨੂੰ ਉਹਨਾਂ ਨਾਲ ਮੌਕਾ ਮਿਲਿਆ ਗੱਲਬਾਤ ਕਰਨ? ਮੇਰਾ ਉਹਨਾਂ ਦੇ ਨਾਲ ਬਹੁਤ ਪਰਸਨਲ ਵਾਕਿਆ ਵੀ ਮਿਲਿਆ, ਕਿਉਂਕਿ ਉਂਝ ਤਾਂ ਉਹ ਹਰ ਇੱਕ ਨਾਲ ਤਾਂ ਸਿਰਫ ਜਿਹੜਾ ਪੜ੍ਹਾਉਂਦੇ ਸੀ ਉਹ ਹੀ ਪੜ੍ਹਾਉਂਦੇ ਸਨ, ਪਰ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਉਹਨਾਂ ਨਾਲ ਮੇਲ ਇਸ ਕਰਕੇ ਹੁੰਦਾ ਸੀ ਵੀ ਉੱਥੇ ਖਾਲਸਾ ਕਾਲਜ ਦੇ
ਦਾ ਹੋਸਟਲ ਬਹੁਤ ਵੱਡਾ ਸੀ ਔਰ ਉਹਦੇ ਵਿੱਚ ਸੈਂਕੜੇ ਸਟੂਡੈਂਟਸ ਸਨ ਜਿਹੜੇ ਹੋਸਟਲ ਵਿੱਚ ਰਹਿੰਦੇ ਸਨ ਅਤੇ ਉੱਥੇ ਉਸ ਵਿੱਚ ਇੱਕ ਗੁਰਦੁਆਰਾ ਸੀ ਜਿੱਥੇ ਹਰ ਰੋਜ਼ ਸ਼ਾਮ ਨੂੰ ਜਾਣਾ ਕੰਪਲਸਰੀ ਹੁੰਦਾ ਸੀ ਰਹਿ ਰਾਸ ਦੇ ਪਾਠ ਵਿੱਚ ਹਾਜ਼ਰੀ ਲਿਖਦੀ ਸੀ ਸ਼ਾਮ ਨੂੰ ਹਾਜ਼ਰੀ ਲਿਖਦੀ ਸੀ ਅਤੇ ਸਵੇਰੇ ਨਹੀਂ ਸੀ ਜਾਣਾ ਪੈਂਦਾ ਕਿਉਂਕਿ ਵਿੱਚ ਸਵੇਰੇ ਤਾਂ ਛੇਤੀ ਕਾਲਜ ਜਾਣਾ ਹੁੰਦਾ ਸੀ ਅਤੇ ਉਹ ਉਸ ਕਾਲਜ ਦੇ ਜਿਹੜੇ ਹੋਸਟਲ ਦੇ ਗੁਰਦੁਆਰੇ ਦੇ ਇੰਚਾਰਜ ਸਨ ਪ੍ਰੋਫੈਸਰ ਸਾਹਿਬ ਸਿੰਘ ਅਤੇ ਇੱਕ ਸਟੂਡੈਂਟ ਵੱਲੋਂ ਇੱਕ ਇੰਚਾਰਜ ਬਣਾਇਆ ਹੁੰਦਾ ਸੀ ਉਹ ਵਾਹਿਗੁਰੂ ਦੀ ਕਿਰਪਾ ਨਾਲ ਮੈਨੂੰ ਖਾਲਸਾ ਕਾਲਜ ਦੇ ਹੋਸਟਲ ਦੇ ਵਿੱਚ ਮੈਨੂੰ ਮੇਰਾ ਨਾਂ ਗਿਆਨੀ ਜੀ ਪਿਆ ਹੋਇਆ ਸੀ ਮੈਨੂੰ ਵਾਹਿਗੁਰੂ ਨੇ ਕੁਛ ਪਤਨ ਮਾੜਾ ਮੋਟਾ ਕੁਛ ਪੜ੍ਹਾ ਦਿੱਤਾ ਅਤੇ ਉਹ ਮੈਨੂੰ ਪ੍ਰੋਫੈਸਰ ਸਾਹਿਬ ਨੇ ਬਣਾ ਲਿਆ ਅਤੇ ਉਸ ਤਰਲਕ ਵਿੱਚ ਫਿਰ ਅਸੀਂ ਸਾਡਾ ਮੇਲ ਜੋਲ ਕਰ ਦਿੰਦਾ ਮੈਂ ਸ਼ੁਕਰ ਕਰਨਾ ਕਿ ਮੈਨੂੰ ਪ੍ਰੋਫੈਸਰ ਸਾਹਿਬ ਸਿੰਘ ਨੇ ਧਾਰਮਿਕ ਅਤੇ ਗਿਰ ਪੰਜਾਬੀ ਪੜ੍ਹਾਈ ਇੱਕ ਹੋਰ ਸੁਣੋ ਤੁਸੀਂ ਕਿ ਸਾਰੇ ਸਿੱਖ ਇਤਿਹਾਸ ਦਾ ਸਭ ਤੋਂ ਅੱਛਾ ਰਾਈਟਰ ਅਤੇ ਅੱਛਾ ਰਿਸਰਚਰ ਡਾਕਟਰ ਬਿੰਦਾ ਸਿੰਘ ਸੀ ਡਾਕਟਰ ਬਿੰਦਾ ਸਿੰਘ ਨੇ ਕੀਤੀ ਹੈ ਉਹ ਆਰਮੀ ਵਿੱਚ ਹੁੰਦੇ ਸੀ ਫਿਰ ਉਹਨਾਂ ਨੇ ਬੜੀ ਰਿਸਰਚ ਵੀ ਕੀਤੀ ਅਤੇ ਉਹ ਅਤੇ ਉੱਥੇ ਉਹਨਾਂ ਨੇ ਨਾ ਰਿਸਰਚ ਸਟੂਡੈਂਟ ਗਰੁੱਪ ਬਣਾਇਆ ਹੋਇਆ ਸੀ ਅਤੇ ਮੈਂ ਵੀ ਉਹਦਾ ਮੈਂਬਰ ਬਣ ਗਿਆ ਅਤੇ ਉਹ ਡਾਕਟਰ ਗੰਡਾ ਸਿੰਘ ਵੀ ਮੇਰੇ ਬਹੁਤ ਨਜ਼ਦੀਕ ਸਨ ਅਤੇ ਡਾਕਟਰ ਗੰਡਾ ਸਿੰਘ ਕੋਲੋਂ ਹਿਸਟਰੀ ਪੜ੍ਹੀ ਪ੍ਰਿੰਸੀਪਲ ਤੇਜਾ ਸਿੰਘ ਕੋਲੋਂ ਡਿਵੀਨਿਟੀ ਪੜ੍ਹੀ ਧਾਰਮਿਕ ਪੜ੍ਹਿਆ ਪ੍ਰੋਫੈਸਰ ਸਾਹਿਬ ਕੋਲੋਂ ਪੜ੍ਹੀ ਔਰ ਹੋਰ ਤਾਂ ਹੋਰ ਆ ਕੁਦਰਤੀ ਇੱਕ ਹੋਰ ਬੜੇ ਸਿੱਖ ਫਿਲਾਸਫਰ ਜਿਹੜੇ ਇੰਗਲਿਸ਼ ਦੇ ਪ੍ਰੋਫੈਸਰ ਸੀ ਐਮ ਏ ਇੰਗਲਿਸ਼ ਜਿਨ੍ਹਾਂ ਨੇ ਕੀਤੀ ਹੋਈ ਸੀ ਉਹਨਾਂ ਕੋਲੋਂ ਇੰਗਲਿਸ਼ ਪੜ੍ਹੀ ਕੀ ਨਾਂ ਸੀ ਉਹਨਾਂ ਦਾ ਪ੍ਰਿੰਸੀਪਲ ਤੇਜਾ ਸਿੰਘ ਅੱਛਾ ਉਹ ਤਾਂ ਫਿਰ ਉੱਥੇ ਉੱਤੇ ਪ੍ਰੋਫੈਸਰ ਤੋਂ ਬੰਬੇ ਪ੍ਰਿੰਸੀਪਲ ਬਣ ਕੇ ਚਲੇ ਗਏ ਬੰਬੇ ਫਿਰ ਬੰਬੇ ਤੋਂ ਬਾਅਦ ਉਹ ਕੁਦਰਤੀ ਫਿਰ ਉਹ ਪਟਿਆਲੇ ਪ੍ਰਿੰਸੀਪਲ ਬਣ ਕੇ ਆ ਗਏ ਅਤੇ ਕਿਤਨੇ ਸਾਲਾਂ ਬਾਅਦ ਮਤਲਬ ਮੈਂ ਇੰਨੇ ਸਾਲਾਂ ਬਾਅਦ 1951 ਵਿੱਚ 1950 ਵਿੱਚ ਮੈਂ ਉਹ ਪਟਿਆਲੇ ਪਬਲਿਸਿਟੀ ਅਫਸਰ ਲੱਗ ਗਿਆ ਜਿੱਥੇ ਪ੍ਰਿੰਸੀਪਲ ਤੇਜਾ ਸਿੰਘ ਪ੍ਰਿੰਸੀਪਲ ਹੁੰਦੇ ਸੀ ਧਾਰਮਿਕ ਦੇ ਅਤੇ ਡਾਕਟਰ ਗੰਡਾ ਸਿੰਘ ਵੀ ਪਾਰਟੀਸ਼ਨ ਤੋਂ ਬਾਅਦ ਪਟਿਆਲੇ ਆ ਗਏ ਉਹ ਡਾਇਰੈਕਟਰ ਆਫ ਆਰਕਾਈਵਸ ਬਣ ਗਏ ਪੈਪਸੂ ਗਵਰਨਮੈਂਟ ਦੇ ਅਤੇ ਉਹਨਾਂ ਨਾਲ ਅਤੇ ਬਹੁਤ ਮੇਲ ਜੋਲ ਰਿਹਾ ਮੈਂ ਸ਼ੁਕਰ ਕਰਨਾ ਕਿ ਮੈਨੂੰ ਉਹਨਾਂ ਕੋਲੋਂ ਮੈਨੂੰ ਪੜ੍ਹਨਾ ਮਿਲਿਆ ਅਤੇ ਡਾਕਟਰ ਗੰਡਾ ਸਿੰਘ ਬਾਰੇ ਕੋਈ ਖਾਸ ਤੁਸੀਂ ਗੰਡਾ ਸਿੰਘ ਦਾ ਹੈ ਕਿ ਉਹ ਬੜੇ ਸਿੰਪਲ ਬੰਦੇ ਸੀ ਉਹਨਾਂ ਨੇ ਕਦੇ ਪੱਖਾ ਨਹੀਂ ਸੀ ਚਲਾਇਆ ਗਰਮੀਆਂ ਵਿੱਚ ਨਹੀਂ ਚਲਾ ਸੀ ਮੈਂ ਕਿਹਾ ਪ੍ਰੋਫੈਸਰ ਸਾਹਿਬ ਤੁਸੀਂ ਗਰਮੀਆਂ 'ਚ ਤਾਂ ਪੱਖਾ ਚਲਾ ਲਓ ਕਹਿੰਦੇ ਨਹੀਂ ਨਾ ਮੈਂ ਕੂਲਰ ਚਲਾਉਣਾ ਨਾ ਮੈਂ ਪੱਖਾ ਚਲਾਉਣਾ ਕਿਉਂਕਿ ਮੈਂ ਹਿਸਟਰੀ ਮੈਂ ਰਿਸਰਚ ਕਰਨੀ ਹੈ ਜ਼ਿਆਦਾ ਪੜ੍ਹਨਾ ਲਿਖਣਾ ਅਤੇ ਇਹਦੇ ਨਾਲ ਸਿਹਤ ਖਰਾਬ ਹੁੰਦੀ ਹੈ ਅੱਛਾ ਉਹ ਕਹਿਣ ਲੱਗੇ ਨਹੀਂ ਮੈਂ ਨਹੀਂ ਚਲਾਉਣੀ ਅਤੇ ਬਹੁਤ ਅਤੇ ਉਹ ਜਦੋਂ ਤੁਹਾਨੂੰ ਹਿਸਟਰੀ ਪੜ੍ਹਾਉਂਦੇ ਸੀਗੇ ਉਹਦੇ ਵਿੱਚ ਕੀ ਖਾਸ ਡਿਟੇਲ ਮਤਲਬ ਸਾਰੀ ਸਿੱਖ ਹਿਸਟਰੀ ਪੜ੍ਹਾਉਂਦੇ ਸੀ ਅੱਛਾ ਉਹ ਮਤਲਬ ਦੂਜੀ ਹਿਸਟਰੀ ਸਬਜੈਕਟ ਨਹੀਂ ਸੀ ਹੈਗਾ ਮੇਰਾ ਸਬਜੈਕਟ ਹੋਰ ਸੀ ਇਕਨੋਮਿਕਸ ਹਿਸਟਰੀ ਜਿਹੜੀ ਨਾਰਮਲ ਹੁੰਦੀ ਹੈ ਉਹ ਪਰ ਇਹ ਸਾਰਾ ਅਤੇ ਅਤੇ ਪ੍ਰਿੰਸੀਪਲ ਜੋਤ ਸਿੰਘ ਦਾ ਵੀ ਨਾਲ ਤੁਹਾਡਾ ਸੰਪਰਕ ਰਿਹਾ ਪ੍ਰਿੰਸੀਪਲ ਉਹ ਉਹਨਾਂ ਨਾਲ ਤਾਂ ਸਿਰਫ ਜਾਣਦੇ ਸਨ ਵੀ ਇਹ ਮੁੰਡਾ ਹੈਗਾ ਕਿਉਂਕਿ ਮੈਂ ਸਾਰੇ ਕਾਲਜ ਵਿੱਚ ਨਾ ਜਿੰਨੇ ਸਾਲ ਮੈਂ ਉੱਥੇ ਰਿਹਾ ਮੈਂ ਪੈਂਟ ਕਦੇ ਨਹੀਂ ਸੀ ਪਾਈ ਮੇਰੇ ਕੋਲ ਪੈਂਟ ਹੈਗੀ ਨਹੀਂ ਸੀ ਮੈਂ ਪਜਾਮਾ ਪਾਉਂਦਾ ਸੀ ਕੁੜਤਾ ਪਜਾਮਾ ਅਤੇ ਉਹ ਵੀ ਕੁੜਤਾ ਪਜਾਮਾ ਹੀ ਪਾਉਂਦੇ ਸਨ ਉੱਥੇ ਮੈਂ ਬਹੁਤੇ ਪ੍ਰੋਫੈਸਰ ਵੀ ਪੰਜਾਬੀ ਇਹ ਪਾਉਂਦੇ ਸੀ ਅਤੇ ਉਹ ਉਹਨਾਂ ਨੇ ਦੇਖਿਆ ਹੋਇਆ ਸੀ ਕਿਉਂਕਿ ਗੁਰਦੁਆਰੇ ਰੋਜ਼ ਉਹ ਰਹਿ ਰਾਸਤੇ ਆਉਂਦੇ ਸਨ ਅੱਛਾ ਅਤੇ ਅਸੀਂ ਪੱਖਾ ਚੱਲਣ ਦੀ ਸੇਵਾ ਕਰਦੇ ਹੁੰਦੇ ਸੀ ਗਰਮੀ ਬਹੁਤ ਹੁੰਦੀ ਸੀ ਅਤੇ ਅਸੀਂ ਬਾਹਰ ਗਰਮੀਆਂ ਵਿੱਚ ਬਾਹਰ ਲਗਾ ਕੇ ਨਾ ਦਰੀ ਵਿਛਾ ਕੇ ਜਾਂ ਕੁਛ ਵਿਛਾ ਕੇ ਥੱਪੜ ਵਗੈਰਾ ਉੱਥੇ ਬੈਠਦੇ ਸਨ
ਤੇ ਫਿਰ ਉਹ ਸੰਗਤ ਚੱਲਦੇ ਸਨ, ਹੋਰ ਮੁੰਡੇ ਵੀ ਕਦੇ ਚੱਲਦੇ ਸਨ, ਮੈਂ ਵੀ ਚੱਲਦਾ ਸਨ, ਵਾਰੀ ਵਾਰੀ ਚੱਲਦੇ ਸਨ, ਅਤੇ ਉਹ ਸਾਨੂੰ ਡਾਕਟਰ ਗੰਡਾ ਸਿੰਘ ਵੀ ਸਿੱਖ ਹਿਸਟਰੀ ਬਹੁਤ ਵਧੀਆ ਪੜ੍ਹਾਉਂਦੇ ਸੀ, ਝੂਠੀਆਂ ਝੂਠੀਆਂ ਗੱਲਾਂ ਜਿਹੜੇ ਮਾੜੇ ਮੋਟੇ ਬੰਦੇ ਗਲਤ ਲਿਖਦੇ ਨੇ। ਪ੍ਰੋਫੈਸਰ ਸਾਹਿਬ ਸਿੰਘ ਨੇ ਜਿੰਨਾ ਸਿੱਖੀ ਨੂੰ ਸਾਫ ਅਤੇ ਸਿੱਧਾ ਅਤੇ ਕਲੀਅਰ ਕਰਨਾ ਕੀਤਾ ਹੈ, ਉਹ ਕਿਸੇ ਨੇ ਨਹੀਂ ਕੀਤਾ। ਤੇ ਪ੍ਰਿੰਸੀਪਲ ਜੋਤ ਸਿੰਘ ਦੇ ਜੀਵਨ ਦੇ ਬਾਰੇ ਕੁਛ ਤੁਹਾਨੂੰ, ਪ੍ਰਿੰਸੀਪਲ ਜੋਤ ਸਿੰਘ ਦੇ ਜੀਵਨ ਤੋਂ ਤੁਹਾਨੂੰ ਕੁਛ? ਹਾਂ, ਪ੍ਰਿੰਸੀਪਲ ਜੋਤ ਸਿੰਘ ਜਿਹੜੇ ਨੇ ਉਹ ਧਾਰਮਿਕ ਹੀ ਪੜ੍ਹਾਉਂਦੇ ਸਨ ਡਿਵਿਨਿਟੀ, ਪਰ ਉਂਝ ਉਹ ਮੈਥੇਮੈਟਿਕਸ ਦੇ ਪ੍ਰੋਫੈਸਰ ਸਨ, ਉਹਨਾਂ ਨੇ ਐਮ ਏ ਮੈਥੇਮੈਟਿਕਸ ਕੀਤੀ ਹੋਈ ਸੀ, ਅਤੇ ਉਹ ਜ਼ਿਆਦਾ ਤਾਂ ਮੈਨੇਜਮੈਂਟ ਦਾ ਹੀ ਕਰਦੇ ਸੀ, ਪਰ ਫਿਰ ਵੀ ਕੋਈ ਸਬਜੈਕਟ ਪੜ੍ਹਾਉਂਦੇ ਹੁੰਦੇ ਸੀ ਮੈਥੇਮੈਟਿਕਸ ਦਾ। ਮੈਗਨੀਫਿਸ਼ੈਂਟ ਔਰ ਲੁਤਫ ਆ ਜਾਂਦਾ ਸੀ ਉੱਥੇ ਪੜ੍ਹਨ ਦਾ, ਕਿ ਆ ਕਮਰੇ ਸਨ ਤੇ ਕਿ ਉੱਤੇ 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 ਚਵਾਰੇ ਸਨ ਪੜ੍ਹਨ ਦੇ, ਤੇ ਲੰਮੇ ਚੌੜੇ ਕੋਈ, ਤੇ ਬਹੁਤ ਉਹ ਓਡਾ ਵੱਡਾ ਕਾਲਜ ਕਦੇ ਕੋਈ ਨਹੀਂ ਬਣਿਆ। ਇਹ ਸਰ ਸੁੰਦਰ ਸਿੰਘ ਮਜੀਠੀਏ ਵੇਲੇ ਬਣਵਾਇਆ ਗਿਆ ਸੀ, ਪਰ ਅੰਗਰੇਜ਼ਾਂ ਦੇ ਨੇ ਇਸ ਦੇ ਬਣਵਾਉਣ ਵਿੱਚ ਮਦਦ ਕੀਤੀ ਸੀ, ਅਤੇ ਫਿਰ